हाँ जी सत श्री अकाल जी सारिआं नूं। ते आपां आ गए जी अपनी किया दी 5वीं वीडियो लैके। तो इस वीडियो में आपां गल करांगे जिहड़ी काफ़ी सारे वीरां ने कमेंट भी कीते सी कि तुसीं जिहड़ी यूवो कनैक्टिविटी उहदे बारे दसो। तो अज आपां उहदे बारे गल करांगे जिहड़ी हैलो किया इन्हां ने नवां जिहड़ा फीचर पाया वा उहदे बारे गल करांगे। जिहड़ी इहदी डिस्प्ले विच जिन्ने भी फीचर आ सारी आपां डिटेल च वीडियो करांगे। कल्ले कल्ले फीचर बारे आपां तुहानूं दसांगे कि यूवो कनैक्ट किवें काम करदा ते की उहदा फायदा हैगा वा। तो बाकी पहलियां वीडियो तुसीं बहुत ज़्यादा प्यार दिता वा, उम्मीद है उसे तरह तुसीं इहनूं भी प्यार करोगे। तो बाकी चैनल नूं सबसक्राइब कर दो, फिर आपां वीडियो शुरू करदे आ। हाँ जी तो चलो शुरू करदे आ वीडियो। सब तो पहले आपां गल करदे आ जिहड़े आ तुसीं देख सकते इत्थे तीन इन्हां ने दिते हुए आ स्विच, यूवो कनैक्टिविटी का दिता आ। इन्हां की है कि जे आपां नूं 10 सैकंड की लॉन्ग प्रेस करना वा ये जी कॉल आ एजेंसी वाले लग जाती, आपां नूं किसी भी तरह की हैल्प की लोड़ होवे कोई आप उन्होंने पूछना वे पूछ सकते हैं। फिर आप सेंटर वाला जो बटन आ जाता वा ये तो जो मान लो कि अपनी गड्डी में फॉल्ट वगैरह पै जाता पंचर वगैरह हो जाती है तो ये आप 10 सैकंड जो प्रेस करना वा तो वह अपनी हैल्प करे। तो आ भी स्विच सेम ही आ, मतलब सारे जी हैल्प वास्ते ही आ स्विच, इन्होंने जी कॉल वगैरह उन्होंने लग जाती है, बहुत वधिया चीज़ा। तो अगे आप दसते हैं जिवें जो फोन तो गड्डी कनैक्ट होनी आ। हाँ जी अगे आप दस दें कि जो यूवो कनैक्ट है ये फोन के नाल कनैक्ट हो जाता वा अपने, ये मतलब जो अपना जो स्टार्टिंग तो कनैक्ट करना जो 86 नंबर जो हों सारा ये ऐड हो के फिर जो कनैक्ट हों, मतलब पूरा जोड़ा सिस्टम आ। तो बाकी आ तो यूवो कनैक्ट नाम की ऐप आ फिर आप डाउनलोड कर लेनी है अपने फोन च, तो यू आप करते हैं ओपन, तुम देख सकते कि आदि अगर बैचिंग आ गई है। हाँ जी तो अगे अपनी लोकेशन आ जाती है तो पता कर सकते अपने अपनी गड्डी कितने खड़ी है ज कि चलती पई है। तो अगे आप तुम होर जो फंक्शन दिखाने जिमें आप सारा ओपन कर लिया व्हीकल कंट्रोल, सब तो पहले आप चैक कराने ये की आ कि आप अपनी गड्डी जी फोन तो ही लॉक अनलॉक तो हॉर्न लाइट जिमें अपनी गड्डी पार्किंग खड़ी आते एक बहुत वधिया चीज़ आ। तो आ जी हैगी इंजन जी अपनी सारी मतलब पता लगती अपनी गड्डी की गड्डी लॉक आ जी डोर कोई अपनी डोर वगैरह तो नहीं ओपन, वो सारी चीज़ ये आ जाती है, मतलब पूरी एयर जी फिल्टर हैगा वह सारा इनफॉर्मेशन ये दी है। तो अगे हैगी अलर्ट सर्विस, ये थोड़ी मेन चीज़ है ये जिमें हैगी सारिया चीज़ है। तो अगे आ जाता जियो फेंस अलर्ट, ये की है कि जिमें अपनी कोई मान लो गड्डी कोई अपनी अपने को मांग के लै गया वा कि मैं बई तेरी गड्डी खड़नी आ तो भी मैं इन्नी दूर तक जाना वा, वो की आ कि जे वो अपनी गड्डी जिमें कोई लोकेशन सैट करना लुधियाने की आप अपने फोन च लोकेशन सैट कर लेनी, वो कहना मैं लुधियाने जाना, जो लुधियाने तो अगे गड्डी खड़ूगा तो अपने फोन जो ऑटोमैटिक नोटिफिकेशन आ जाऊगा तुहाडी गड्डी जिहड़ी लुधियाने तो अगे जा चुकी है, बहुत वधिया चीज़ आ। अगे आ स्पीड अलर्ट, ये की है आप अपनी गड्डी स्पीड सैट कर सकते हैं, जो अगला कहता कि मैं 100 तो वध नहीं भजाऊंगा आप 100 की जी स्पीड सैट कर लेनी, जो 100 तो वध गड्डी खड़ूगा तो भी आप नोटिफिकेशन आ जाना वा। तो अगे टाइम फेंसिंग हैगा वा जिमें वो कहता कि मैं 2 घंटे वापस आ जाऊँगा, यह भी आप टाइम सैट कर लेने जो 9 घंटे ना वापस नहीं आता तो भी आप नोटिफिकेशन यानी कि आ जाए, बहुत वधिया चीज़ आ। मान लो बाई चांस कोई रब ना करे जो अपनी गड्डी चोरी वगैरह भी हो जाती है वो भी हैल्प करता जी आप गड्डी पता लगती रही अपनी गड्डी कितने चलती पई आ कितनी स्पीड से जा रही है। तो आप एक मैं तुम्हें होर मेन गल दसदा जे अपनी गड्डी इदा का कोई चक्कर पा तो आप जी एक पुलिस वालों FIR जी करवा गई एजेंसी को भेजनी होंगी आ, वह एजेंसी वाले जो FIR की कॉपी आप उन्होंने भेज दौ जी गड्डी जिथे भी वो बंदा बंद करेगा गड्डी उत्थे ही जी ऑफ हो जाएगी मुड़ के स्टार्ट नहीं होगी, एक बहुत वधिया चीज़ आ। तो एक सेफ्टी फीचर भी हैगा वधिया दे नाल नाल। तो अगे आप व्हीकल हैल्थ बारे दसते हैं, ये सारा जोड़ा आ जाता व्हीकल की हैल्थ वगैरह कि तुहाडे एयरबैग जिहड़े ठीक तरह काम करते पे आ, ब्रेक सिस्टम ठीक आ, पावर टर्न, एयर क्लीनर सारा कुछ, मतलब इंजन बारे इंजन ऑयल फिल्टर जिहड़े ऑयल फिल्टर सारा कुछ, मतलब तुसीं देख सकते टिक्कां लगियां होईयां ने जिहड़ी बहुत वधिया चीज़ आ। सारा कुछ आपां जिहड़ा फोन तों ही पता लगता रहिंदा अपनी मेन मेन डिटेल इंजन दी कि अपना इंजन ठीक तरह नाल वर्क करता पिया वा। अगे हैगी माई ट्रिप, ये की है कि आप जिहड़े जिहड़े ट्रिप जिथे जिथे भी जाने वह जी ये आप सेव कर सकते हैं कि आप कि तरीकों कि ट्रिप किता किता किन्ने किलोमीटर का किता कितने गए हैं, ये भी एक वधिया चीज़ नॉलेज च केवल अपन याद भुल जाता वा, तो ये सारी चीज़ वधिया नॉलेज वाली है। तो अगे हैगा वा जी मेनटेनेंस, ये आ जाता वा सारा कि जी अपनी सर्विस वगैरह वा वो किन्ने हज़ार किलोमीटर से चलन पर होनी आ, जां ऑयल वगैरह अपना कदों चेंज होना इंजन ऑयल कदों चेंज होना, जिहड़ा फ्यूल अल्ट आ
ਆਇਲ ਫਿਲਟਰ ਕਦ ਕਿੰਨੇ ਮਤਲਬ ਕਿੰਨੇ ਟਾਈਮ ਬਾਅਦ ਹੋਣੇ, ਕਿੰਨੇ ਮੰਥ ਬਾਅਦ, ਸਾਰੀ ਡਿਟੇਲ ਇਹਦੇ ਵਿੱਚ ਦਿੱਤੀ ਹੋਈ ਆ। ਬੜੀ ਵਧੀਆ ਮਤਲਬ ਸਾਰੀ ਹਰੇਕ ਚੀਜ਼ ਬਾਰੇ ਇਹਦੇ ਵਿੱਚ ਦੱਸਿਆ ਹੋਇਆ ਵਾ, ਬਹੁਤ ਵਧੀਆ ਚੀਜ਼ ਆ। ਅਤੇ ਯੂਵੋ ਕਨੈਕਟ ਦਾ ਇੰਨਾ ਕੀ ਕੰਮ ਆ ਜਿਹੜਾ ਆਪਾਂ ਤੁਹਾਨੂੰ ਦਿਖਾ ਦਿੱਤਾ ਵਾ। ਅਤੇ ਅੱਗੇ ਆਪਾਂ ਗੱਲ ਕਰਾਂਗੇ ਮਤਲਬ ਹੈਲੋ ਕੀ ਆ ਜਿਹੜਾ ਇਹਨਾਂ ਫੀਚਰ ਐਡ ਕੀਤਾ ਅਪਗ੍ਰੇਡੇਸ਼ਨ ਦੇ ਵਿੱਚ, ਤੁਹਾਨੂੰ ਪਤਾ ਹੀ ਹੋਣਾ ਕਿ ਜਿਹੜੀ ਹੈਲੋ ਕੀ ਆ ਇਹਨਾਂ ਫੀਚਰ ਐਡ ਕੀਤਾ ਵਾ, ਉਹ ਆਪਾਂ ਤੁਹਾਨੂੰ ਦੱਸਾਂਗੇ ਜਿਹੜੀ ਹੈਲੋ ਕੀ ਆ ਨਾ ਕਿਹੜੀ ਕਿਹੜੀ ਕਮਾਂਡ ਗੱਡੀ ਜਿਹੜੀ ਆ ਚੁੱਕਦੀ ਆ। ਹਾਂਜੀ, ਅਤੇ ਅੱਗੇ ਆਪਾਂ ਜਿਹੜੀ ਹੈਲੋ ਕੀ ਆ ਨਾਲ ਇਹਨੂੰ ਵਾਇਸ ਕਮਾਂਡ ਦੇਵਾਂਗੇ, ਤੁਹਾਨੂੰ ਮੈਂ ਦੱਸਦਾ ਕਿਵੇਂ। ਹੈਲੋ ਕੀ ਆ, ਪਲੀਜ਼ ਡਿਕਰੀਜ਼ ਦਾ ਟੈਂਪਰੇਚਰ। ਤੁਸੀਂ ਦੇਖ ਸਕਦੇ ਟੈਂਪਰੇਚਰ ਪਹਿਲਾਂ 24 ਦਾ, ਇਹਨੇ 22 ਦਾ ਕਰਤਾ, ਬਹੁਤ ਵਧੀਆ ਚੀਜ਼ ਆ। ਹੈਲੋ ਕੀ ਆ, ਪਲੀਜ਼ ਕਾਲ ਦੀ ਅਭਿਸ਼ੇਕ। No Bluetooth device connected. ਇਸ ਟਾਈਮ ਜਿਹੜਾ ਫੋਨ ਆ ਉਹ ਕਨੈਕਟ ਨਹੀਂ ਹੈਗਾ, ਪਰ ਇਹ ਆ ਕਿ ਆਪਾਂ ਵੋਇਸ ਕਮਾਂਡ ਤੋਂ ਕਿਸੇ ਨੂੰ ਆਪਣੇ ਜਿਹੜੇ ਫੋਨ 'ਚ ਨੰਬਰ ਸੇਵ ਹੈਗਾ ਵਾ ਉਹ ਤੋਂ ਆਪਾਂ ਇਹਨੂੰ ਕਮਾਂਡ ਦੇ ਕੇ ਕਾਲ ਲਗਾ ਸਕਦੇ ਹਾਂ। ਇੱਕ ਜਿਵੇਂ ਮੰਨ ਲਓ ਆਪਾਂ ਡਰਾਈਵ ਕਰਦੇ ਪਏ ਹਾਂ, ਅਤੇ ਆਪਾਂ ਕਿਸੇ ਹੋਟਲ ਦੀ ਜਾਂ ਰੈਸਟੋਰੈਂਟ ਦੀ ਲੋਕੇਸ਼ਨ ਪਤਾ ਕਰਨੀ, ਉਹ ਵੀ ਆਪਾਂ ਇਹਨੂੰ ਬੋਲ ਕੇ ਲੋਕੇਸ਼ਨ ਪਤਾ ਕਰ ਸਕਦੇ ਹਾਂ, ਜਾਂ ਆਪਾਂ ਕ੍ਰਿਕਟ ਦੀ ਸਕੋਰ ਵਗੈਰਾ ਜਾਣਨੀ ਆ ਉਹ ਵੀ ਇਹ ਤੋਂ ਜਿਹੜੀ ਵੋਇਸ ਕਮਾਂਡ ਰਾਹੀਂ ਆਪਾਂ ਕਰ ਸਕਦੇ ਹਾਂ। ਬਾਕੀ ਮੇਨ ਗੱਲ ਇੱਕ ਮੈਨੂੰ ਵੀ ਲੱਗਾ ਜਿਹੜਾ ਸਨ ਰੂਫ ਇਹਨਾਂ ਨੂੰ ਵੋਇਸ ਕਮਾਂਡ 'ਤੇ ਕਰਨਾ ਚਾਹੀਦਾ, ਉਹ ਨਹੀਂ ਹੈਗਾ। ਚਲੋ ਬਾਕੀ ਅੱਗੇ ਆਪਾਂ ਗੱਲ ਕਰਦੇ ਹਾਂ ਜਿਹੜੀ ਆਪਣੀ 10 ਇੰਚ ਦੀ ਡਿਸਪਲੇ ਸਕਰੀਨ ਹੈਗੀ, ਇਹਦੇ ਵਿੱਚ ਵੀ ਬਹੁਤ ਸਾਰੇ ਫੀਚਰ ਸੈਟਿੰਗਾਂ ਵਗੈਰਾ ਹੈਗੀਆਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਸਾਊਂਡ ਮੋਡ ਹੋ ਗਿਆ ਵਾ, ਇਹਦੇ ਵਿੱਚ ਜਿਹੜੀ ਆਪਣੀ ਅੰਦਰ ਕੈਬਿਨ 'ਚ ਲਾਈਟਿੰਗ ਵਗੈਰਾ ਚੱਲਦੀ ਆ ਉਹਦੇ ਆਪਾਂ ਕਲਰ ਬਦਲ ਸਕਦੇ ਹਾਂ, ਕਲਰ ਜੇ ਆਪਾਂ ਬਲਿੰਕ ਕਰਨੇ ਆ ਕਿਹੜਾ ਕਲਰ ਲਾਉਣਾ ਵਾ ਉਹ ਆਪਾਂ ਕਰ ਸਕਦੇ ਹਾਂ। ਬਹੁਤ ਵਧੀਆ ਚੀਜ਼ ਆ, ਲਾਈਟਿੰਗ 'ਤੇ ਆਪਾਂ ਜਿਹੜੀ ਵੀਡੀਓ ਕੀਤੀ ਹੋਈ ਆ, ਅਤੇ ਬੈਕ ਕਰਕੇ ਆਪਾਂ ਤੁਹਾਨੂੰ ਦਿਖਾ ਦਿੰਦੇ। ਅੱਗੇ ਜਿਹੜਾ ਯੂਵੋ ਕਨੈਕਟੀਵਿਟੀ ਵਾਲਾ ਆ ਗਿਆ ਵਾ, ਇਹਦੇ ਵਿੱਚ ਸਾਰਾ ਕੁਛ ਆਪਾਂ ਤੁਹਾਨੂੰ ਦਿਖਾਇਆ ਹੋਇਆ, ਜੋ ਵੀ ਸੈਟਿੰਗ ਵਗੈਰਾ ਆਪਾਂ ਕਰਨੀ ਹੈ ਯੂਵੋ ਕਨੈਕਟ ਦੀ ਉਹ ਇਹਦੇ 'ਚ ਆ ਜਾਂਦਾ ਵਾ। ਅੱਗੇ ਮੈਪ ਆ ਜਾਂਦੀ ਆ, ਮੈਪ ਬਹੁਤ ਵਧੀਆ ਵਰਕ ਕਰਦੀ ਹੈ ਇਹਦੀ, ਕਿਸੇ ਵੀ ਤਰ੍ਹਾਂ ਦੀ ਆਪਾਂ ਜਿਹੜੀ ਲੋਕੇਸ਼ਨ ਸੈੱਟ ਕਰਕੇ ਅਤੇ ਕਿਤੇ ਵੀ ਜਿਹੜਾ ਆਪਾਂ ਪਹੁੰਚ ਸਕਦੇ ਹਾਂ। ਇਹਦੇ ਵਿੱਚ ਜਿਹੜੀ ਤੁਹਾਨੂੰ ਮੈਂ ਦੱਸਦਾ ਇੱਕ ਸਿਮ ਜਿਹੜੀ BSNL ਦੀ ਸਿਮ ਇਹਦੇ ਵਿੱਚ ਕੰਪਨੀ ਫਿਟਡ ਆਈ ਆ, ਉਹ ਜਿਹੜੀ 2 ਸਾਲ ਲਈ ਆਪਾਂ ਨੂੰ ਫ੍ਰੀ ਮਿਲਦੀ ਆ, ਉਸ ਤੋਂ ਬਾਅਦ ਜਿਹੜਾ ਆਪਾਂ ਨੂੰ ਰਿਚਾਰਜ ਕਰਾਉਣਾ ਪਊਗਾ। ਉਹ ਵੀ ਇੱਕ ਵਧੀਆ ਚੀਜ਼ ਆ, ਉਹ ਸਿਮ ਦੇ ਨਾਲ ਹੀ ਜਿਹੜਾ ਇਹਦੇ ਵਿੱਚ ਆਟੋਮੈਟਿਕ ਜਿਹੜਾ ਨੈੱਟ ਚੱਲਦਾ ਰਹਿੰਦਾ ਵਾ। ਅਤੇ ਲੋਕੇਸ਼ਨ ਤੁਸੀਂ ਦੇਖ ਸਕਦੇ ਅੰਮ੍ਰਿਤਸਰ ਦੀ ਲੋਕੇਸ਼ਨ ਇਸ ਟਾਈਮ ਆਉਂਦੀ ਪਈ ਆ, ਸਾਰਾ ਨੈਵੀਗੇਸ਼ਨ ਮੈਪ ਤੁਸੀਂ ਦੇਖ ਸਕਦੇ ਕਿੱਡਾ ਵਧੀਆ ਵਿਊ, ਮਤਲਬ ਇਕੱਲੀ ਇਕੱਲੀ ਚੀਜ਼ ਦੇ ਕਲੀਅਰਲੀ ਜਿਹੜਾ ਆਪਾਂ ਦੱਸਦਾ ਵਾ। ਆਪਣੀ ਗੱਡੀ ਦੀ ਲੋਕੇਸ਼ਨ ਆ ਗਈ ਆ, ਜਦੋਂ ਆਪਾਂ ਗੱਡੀ ਔਨ ਕਰਾਂਗੇ ਜੈ ਨੂੰ ਆਪਾਂ ਗੱਡੀ 'ਚ ਖੜਾਂਗੇ ਉਹ ਸਾਰੀ ਲੋਕੇਸ਼ਨ ਆਊਗੀ। ਬਾਕੀ ਮੀਡੀਆ ਜਿਹੜਾ ਉਹ ਫੋਨ ਨਾਲ ਜਦੋਂ ਆਪਾਂ ਫੋਨ ਕਨੈਕਟ ਕਰਦੇ ਉਦੋਂ ਚੱਲਦਾ ਵਾ। ਐਪਲ ਕਾਰਪਲੇ ਤੁਸੀਂ ਦੇਖ ਸਕਦੇ ਹੈਗਾ ਵਾ, ਐਂਡਰੋਇਡ ਆਟੋ ਜਿਹੜਾ ਕੇਬਲ ਜਿਹੜੀ ਹੁੰਦੀ ਉਹਦੇ ਨਾਲ ਕਨੈਕਟ 'ਚ ਹੁੰਦਾ ਵਾ। ਬਾਕੀ USB ਇਹਦੇ ਵਿੱਚ ਆਪਾਂ ਨੂੰ ਪੋਰਟ ਮਿਲਿਆ ਆ, ਉਹ ਆਪਾਂ ਚਲਾ ਸਕਦੇ। ਨੈਵੀਗੇਸ਼ਨ ਫੋਨ ਆਪਣਾ ਜਿਹੜਾ ਵਾ, ਜਦੋਂ ਆਪਣਾ ਫੋਨ ਕਨੈਕਟ ਹੁੰਦਾ ਆਪਾਂ ਇੱਥੋਂ ਨੰਬਰ ਵਗੈਰਾ ਆਪਣਾ ਜਿਹੜਾ ਸਾਰਾ ਕੁਛ ਐਡਜਸਟ ਕਰ ਸਕਦੇ ਹਾਂ। ਬਾਕੀ ਅਤੇ ਅੱਗੇ ਆਪਾਂ ਹੋਰ ਤੁਹਾਨੂੰ ਦਿਖਾਉਂਦੇ ਹਾਂ, ਜਿਵੇਂ ਸੈਟਿੰਗਸ ਆ ਜਾਂਦੀਆਂ, ਸੈਟਿੰਗ ਓਪਨ ਕਰਦੇ ਹਾਂ। ਸੈਟਿੰਗ ਜਿਹੜੀ ਹੈਗੀ ਆ ਵਹੀਕਲ ਬਾਰੇ ਇਨਫੋਰਮੇਸ਼ਨ ਹੈਗੀ ਆ, ਜਿਹੜੀਆਂ ਆਪਾਂ ਵਹੀਕਲ ਦੀਆਂ ਕਾਫੀ ਸੈਟਿੰਗਾਂ ਵਗੈਰਾ ਕਰ ਸਕਦੇ ਹਾਂ। ਜਿਹੜੀ ਲਾਈਟ ਆ ਕਿਵੇਂ ਜਗਣੀ ਚਾਹੀਦੀ ਆ, ਜਿਵੇਂ ਇੰਡੀਕੇਟਰ ਆ ਉਹ ਕਿੰਨੀ ਵਾਰੀ ਬਲਿੰਕ ਹੋਣੇ ਚਾਹੀਦੇ ਆ, ਸਾਰਾ ਕੁਛ ਬਹੁਤ ਵਧੀਆ ਚੀਜ਼ ਆ। ਜੇ ਆਪਾਂ ਫੀਚਰ ਦੀ ਗੱਲ ਕਰੀਏ ਵੀਡੀਓ ਬਹੁਤ ਲੰਬੀ ਬਣ ਜਾਂਦੀ ਆ। ਜਿਹੜਾ ਲੌਗ ਆ, ਜਿਹੜੀ ਆਪਣੀ ਲੌਗ ਦਾ ਸਾਈਨ ਆਉਂਦਾ ਕਿਵੇਂ ਆਉਣਾ ਚਾਹੀਦਾ ਸਾਰਾ ਕੁਛ। ਜਿਹੜਾ ਕਲਸਟਰ ਦੀ ਸੈਟਿੰਗ ਹੈਗੀ ਆ, ਕਲਾਈਮੇਟ ਕੰਟਰੋਲ, ਜਿਹੜਾ AC ਵਗੈਰਾ ਦੀ ਸੈਟਿੰਗ ਆ, ਬਹੁਤ ਸਾਰੀਆਂ ਸੈਟਿੰਗਾਂ ਨੇ। ਅਤੇ ਬਾਕੀ ਇੰਨੀ ਅਜੇ ਮੈਨੂੰ ਇਨਫੋਰਮੇਸ਼ਨ ਮੈਨੂੰ ਨਹੀਂ ਹੈਗੀ, ਉਹੀ ਗੱਡੀ ਨਵੀਂ ਆ। ਅਤੇ ਅੱਗੇ ਨੈਵੀਗੇਸ਼ਨ 'ਚ ਆਪਾਂ ਕੁਛ ਸੈਟਿੰਗਾਂ ਕਰ ਸਕਦੇ ਹਾਂ, ਫੋਨ ਕਨੈਕਸ਼ਨ ਹੋ ਗਿਆ ਜਿਹੜਾ ਆਪਾਂ ਤੁਹਾਨੂੰ ਅੱਗੇ ਦੱਸਿਆ, ਯੂਵੋ ਕਨੈਕਟੀਵਿਟੀ ਹੋ ਗਈ, ਐਡਵਾਂਸ, ਇਹਦੇ ਵਿੱਚ ਵੀ ਜਿਹੜੇ ਬਹੁਤ ਸਾਰੇ ਜਿਹੜੇ ਆਪਾਂ ਚੇਂਜ ਕਰ ਸਕਦੇ ਹਾਂ ਫੀਚਰ ਵਗੈਰਾ। ਅਤੇ ਅੱਗੇ ਸਾਊਂਡ ਦਾ ਹੋ ਗਿਆ, ਸਾਊਂਡ ਦਾ ਇਹ ਆ ਕਿ ਜਿਹੜੀ ਆਪਾਂ ਸਾਊਂਡ, ਜਿਵੇਂ ਆਪਾਂ ਨੂੰ ਵੋਲੀਅਮ ਕਿਸੇ ਵੇਲੇ ਹੁੰਦਾ ਕਿ ਪਿੱਛੇ ਆਪਾਂ ਨੂੰ ਕੋਈ ਬਜ਼ੁਰਗ ਵਗੈਰਾ ਹੁੰਦੇ ਉਹਨਾਂ ਨਹੀਂ ਪਸੰਦ ਹੁੰਦਾ, ਅਤੇ ਆਪਾਂ ਇੱਥੋਂ ਜਿਹੜਾ ਕਰ ਸਕਦੇ ਇਹਨੂੰ ਅੱਗੇ ਪਿੱਛੇ ਕਰ ਸਕਦੇ ਹਾਂ ਕਿ ਜਿਹੜਾ ਜਿੱਥੇ ਆਪਾਂ ਕਰ ਲਾਂਗੇ, ਜਿਵੇਂ ਇਹਨੂੰ ਅੱਗੇ ਮੈਂ ਕਰਤਾ ਵਾ, ਸਾਊਂਡ ਜਿਹੜਾ ਅਗਲੀ ਸੀਟ ਵਾਲੇ ਸਪੀਕਰ ਚੱਲਣਗੇ, ਪਿਛਲੀ ਵਾਲੇ ਬੰਦ ਹੋ ਜਾਣਗੇ, ਕਿ ਬਹੁਤ ਵਧੀਆ ਚੀਜ਼ ਆ। ਵੋਲੀਅਮ ਵਗੈਰਾ ਸੈੱਟ ਕਰ ਸਕਦੇ ਹਾਂ, ਇਕੁਲਾਈਜ਼ਰ ਆ, ਬੇਸ ਵੱਧ ਆ ਸਕਦੇ ਹਾਂ, ਟ੍ਰਿਬਲ, ਜਿਵੇਂ ਵੀ ਆਪਾਂ ਨੂੰ ਸਾਊਂਡ ਜਿਵੇਂ ਦਾ ਪਸੰਦ ਹੋਵੇ ਦਾ ਆਪਾਂ ਕਰ ਸਕਦੇ ਹਾਂ, ਬੜੀ ਵਧੀਆ ਚੀਜ਼ ਆ। ਅਤੇ ਅੱਗੇ ਜਰਨਲ ਓਪਨ ਕਰਦੇ ਹਾਂ, ਜਰਨਲ ਦੇ ਵਿੱਚ ਜਿਹੜੀ ਸੈਟਿੰਗ ਹੈਗੀ ਆ, ਆਪਾਂ ਜਿਹੜੀ ਆ ਟਾਈਮ ਵਗੈਰਾ ਸੈੱਟ ਕਰ ਸਕਦੇ ਹਾਂ। ਅਤੇ ਅੱਗੇ ਤੁਸੀਂ ਦੇਖ ਸਕਦੇ ਲੈਂਗੁਏਜ ਜਿਹੜੀ ਹੈਗੀ ਆ, ਹਿੰਦੀ ਕਰ ਸਕਦੇ ਜਾਂ ਇੰਗਲਿਸ਼, ਦੋ ਹੀ ਆਪਸ਼ਨਾਂ ਇਹਦੇ ਵਿੱਚ ਹੈਗੀਆਂ, ਪੰਜਾਬੀ ਇਹਦੇ ਵਿੱਚ ਨਹੀਂ ਹੈਗੀ। ਸਕਰੀਨ ਸੇਵਰ ਜਿਹੜਾ ਆਪਾਂ ਕਿਵੇਂ ਦਾ ਕਰਨਾ ਉਹ ਕਰ ਸਕਦੇ ਹਾਂ, ਡਿਜੀਟਲ ਕੋਈ ਵੀ ਜਿਹੜਾ ਕਰ ਸਕਦੇ ਹਾਂ। ਸਿਸਟਮ ਇਨਫੋਰਮੇਸ਼ਨ, ਮੈਮੋਰੀ ਵਗੈਰਾ, ਜੋ ਵੀ ਵਰਜ਼ਨ ਜਿਹੜਾ ਰੀਸੈੱਟ ਕਰਨੀ ਹੋਵੇ ਆਪਾਂ, ਉਹ ਸਿਸਟਮ ਹੈਗਾ ਇਹਦੇ ਵਿੱਚ ਸਾਰਾ। ਅਤੇ ਬਾਕੀ ਕੰਪਲੀਟ ਆ ਇਹ ਜਿਹੜੇ ਫੀਚਰ ਹੈਗੇ ਆ, ਬਾਕੀ ਕਾਫੀ ਫੀਚਰ ਆ ਉਹ ਜਿਹੜੇ
ਨਹੀਂ ਵੀ ਆਪਾਂ ਨੂੰ ਜਿਹੜੀ ਇਨਫੋਰਮੇਸ਼ਨ ਪਤਾ ਹੁੰਦੀ ਬਾਕੀ ਮੇਨ ਮੇਨ ਜਿਹੜੇ ਯੂਸਿਸ ਵਾਲੇ ਫੀਚਰ ਆ ਉਹ ਆਪਾਂ ਤੁਹਾਨੂੰ ਦੱਸਦੇ ਆ ਅਤੇ ਅੱਗੇ ਆਪਾਂ ਗੱਲ ਕਰਦੇ ਹਾਂ ਜੀ ਜਿਹੜਾ ਇਹਦਾ ਸਟੇਅਰਿੰਗ ਦੇ ਜਿਹੜੇ ਜਿੰਨੇ ਵੀ ਇਹਦੇ ਬਟਨ ਹੈਗੇ ਆ ਉਹਦੇ ਬਾਰੇ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਦਾ ਵਾਂ ਇੱਥੋਂ ਜਿਵੇਂ ਵੌਇਸ ਕਮਾਂਡ ਤੁਸੀਂ ਦੇਣੀ ਆ ਹਾਓ ਕੈਨ ਆਈ ਹੈਲਪ ਯੂ ਹੈਲੋ ਕੀਆ ਇੱਥੋਂ ਜਿਹੜੀ ਵਾਇਸ ਕਮਾਂਡ ਆਪਾਂ ਬਿਨਾਂ ਹੈਲੋ ਬੋਲੇ ਬਿਨਾਂ ਇਹਨੂੰ ਵਾਇਸ ਕਮਾਂਡ ਦੇ ਸਕਦੇ ਹਾਂ ਬਾਕੀ ਮੋਡ ਕਿਸੇ ਵੀ ਤਰ੍ਹਾਂ ਦਾ ਆਪਾਂ ਜੋ ਵੀ ਚੇਂਜ ਵਗੈਰਾ ਕਰਨਾ ਵੋਲੀਅਮ ਮਿਊਜ਼ਿਕ ਦੀ ਅਪ ਡਾਊਨ ਕਰਨੀ ਆ ਫੋਨ ਪਿਕਅਪ ਕਰਨਾ ਜਾਂ ਕੱਟ ਕਰਨਾ ਹੋਵੇ ਉਹ ਵੀ ਇੱਥੋਂ ਕਰ ਸਕਦੇ ਹਾਂ ਅੱਗੇ ਕਰੂਜ਼ ਕੰਟਰੋਲ ਆ ਜਾਂਦਾ ਵਾ ਇਹ ਤੁਹਾਨੂੰ ਪਤਾ ਹੀ ਹੈ ਸਾਰਿਆਂ ਕਰੂਜ਼ ਕੰਟਰੋਲ ਇੱਥੋਂ ਸਪੀਡ ਇਹਦੀ ਮਾਈਨਸ ਪਲੱਸ ਕਰ ਸਕ ਹਾਂਜੀ ਅਤੇ ਅੱਗੇ ਆਉਂਦੀ ਪਈ ਆ ਫਿਊਲ ਇਕੋਨਮੀ ਇਹਦੇ ਵਿੱਚ ਜਿਹੜਾ ਕੀ ਆ ਐਵਰੇਜ ਜਿਹੜੀ ਦੱਸਦੀ ਪਈ ਆ ਗੱਡੀ ਐਵਰੇਜ ਜਿਹੜੀ ਇਸ ਟਾਈਮ ਜਿਹੜੀ ਗੱਡੀ ਚੱਲੀ ਉਹਨੇ ਦਿੱਤੀ ਆ 11.4 ਦੀ ਦਿੱਤੀ ਆ ਬਾਕੀ ਤੁਹਾਨੂੰ ਮੈਂ ਦੱਸਦਾ ਜਿਹੜੀ ਕੰਪਨੀ ਕਲੇਮ ਕਰਦੀ ਆ ਉਹ ਹੈਗੀ ਆ 20-21 ਤੱਕ ਦੀ ਜਿਹੜੀ ਕੰਪਨੀ ਕਲੇਮ ਕਰਦੀ ਆ ਬਾਕੀ ਜਿਹੜੀ ਆ ਜਿਵੇਂ ਹੁਣ ਇਹਦੀਆਂ ਸਰਵਿਸ ਵਗੈਰਾ ਜੇ ਹੋਣ ਵਾਲੀਆਂ ਨਵੀਂ ਗੱਡੀ ਆ ਇਸ ਕਰਕੇ ਇਹਨੇ ਅਜੇ ਘੱਟ ਹੀ ਜਿਹੜੀ ਦੇਣੀ ਆ ਐਵਰੇਜ ਬਾਕੀ ਹਾਈਵੇ 'ਤੇ ਆਪਾਂ ਨੂੰ 16-17 ਦੀ ਜਿਹੜੀ ਐਵਰੇਜ ਮਿਲ ਜਾਂਦੀ ਆ ਉੱਪਰ ਜਿਹੜਾ ਆਉਂਦਾ ਪਿਆ ਵਾ 474 ਕਿਲੋਮੀਟਰ ਜਿਹੜੀ ਆਪਣੀ ਗੱਡੀ ਆ ਜੇ ਇੰਨਾ ਫਿਊਲ ਆਪਣੀ ਕੋਲ ਹੈਗਾ ਵਾ ਅੱਗੇ ਆਪਾਂ ਚੱਲ ਸਕਦੇ ਹਾਂ ਅੱਗੇ ਆ ਗਿਆ ਵਾ ਜੀ ਸਾਰੀ ਇਨਫੋਰਮੇਸ਼ਨ ਆਪਣੀ ਕਿ ਹੁਣ ਤੱਕ ਆਪਣੀ ਗੱਡੀ ਕਿੰਨੀ ਚੱਲੀ ਆ 183.4 ਕਿਲੋਮੀਟਰ ਜਿਹੜੀ ਆਪਣੀ ਗੱਡੀ ਚੱਲੀ ਆ ਜਿਹੜੀ ਟੋਟਲੀ ਹੁਣ ਤੱਕ ਜਿੰਨੀ ਗੱਡੀ ਚੱਲੀ ਆ ਜਿਹੜੀ ਐਵਰੇਜ ਇਹਨੇ ਗੱਡੀ ਨੇ ਦਿੱਤੀ ਆ ਉਹ 11.22 ਦੀ ਇਹਨੇ ਐਵਰੇਜ ਦਿੱਤੀ ਆ ਅੱਗੇ ਟਾਈਮ ਆਉਂਦਾ ਪਿਆ ਵਾ ਨੀਚੇ ਆਪਾਂ ਗੱਲ ਕਰੀਏ ਡਰਾਈਵ ਇਨਫੋਰਮੇਸ਼ਨ ਆ ਜਾਣੀ ਜਿਹਦੇ ਵਿੱਚ ਇਹਦੇ ਵਿੱਚ ਆਪਾਂ ਸੈੱਟ ਕਰ ਸਕਦੇ ਹਾਂ ਆਪਣੀ ਕਿ ਕਿੱਥੇ ਆਪਾਂ ਜਾਣਾ ਕਿੰਨੇ ਕਿਲੋਮੀਟਰ ਆਪਣੀ ਗੱਡੀ ਵਗੈਰਾ ਚੱਲਦੀ ਆ ਕਿੰਨੇ ਦੀ ਐਵਰੇਜ ਦਿੰਦੀ ਸਾਰਾ ਕੁਛ ਅੱਗੇ ਆ ਜਿਹੜਾ ਕਿਲੋਮੀਟਰ ਆ ਗਿਆ ਜਿਵੇਂ ਆਪਣੀ ਗੱਡੀ ਚੱਲੂਗੀ ਇਹ ਜਿਹੜੀ ਨੰਬਰਿੰਗ 'ਚ ਆਪਣੀ ਰੇਸ ਆਊਗੀ ਮਤਲਬ ਜਿਵੇਂ ਤੁਸੀਂ ਦੇਖ ਸਕਦੇ ਸਪੋਰਟ ਵਾਲੀਆਂ ਕਾਰਾਂ ਵਾ ਉਹਨਾਂ ਵਿੱਚ ਨੰਬਰਿੰਗ ਜਿਹੜੀ ਸਪੀਡ ਆਉਂਦੀ ਜਦੋਂ ਆਪਾਂ ਗੱਡੀ ਭਜਾਉਂਦੇ ਹਾਂ ਅਤੇ ਉਹ ਇਹਦੇ ਵਿੱਚ ਸਾਰੀ ਕੁਛ ਆਊਗੀ ਅਤੇ ਇਹ ਦੀ ਜਿਹੜੀ ਪੂਰਾ ਆਪਾਂ ਤੁਹਾਨੂੰ ਦੱਸਦਾ ਬਾਕੀ ਫਿਊਲ ਵਾਲੀ ਸੂਈ ਹੋ ਗਈ ਇੱਧਰ ਟੈਂਪਰੇਚਰ ਵਾਲੀ ਹੋ ਗਈ ਆ ਗੱਡੀ ਜਿਹਨਾਂ ਵਿੱਚ ਗਰਮ ਹੁੰਦੀ ਹੈ ਜੋ ਵੀ ਸਾਰਾ ਕੁਛ ਬਾਕੀ ਅੱਗੇ ਆਪਾਂ ਤੁਹਾਨੂੰ ਜਿਹੜੀ ਵਧੀਆ ਚੀਜ਼ ਆ ਗੱਡੀ ਇਹ ਸਮਾਰਟ ਪਿਓਰ ਏਅਰ ਜਿਹੜੀ ਆ ਫਿਲਟਰ ਲੱਗਾ ਆ ਉਹ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਉਹ ਕਿਵੇਂ ਆ ਤੁਸੀਂ ਦੇਖ ਸਕਦੇ ਇਹ ਕਿ ਜਿਵੇਂ ਮੰਨ ਲਓ ਗੱਡੀ ਦੇ ਵਿੱਚ ਕੋਈ ਗਲਤ ਗੰਦੀ ਜਾਂ ਬਦਬੋ ਵਗੈਰਾ ਕੁਛ ਵੀ ਆਪਾਂ ਨੂੰ ਨਾ ਇਵੇਂ ਦੀ ਕੋਈ ਆਪਾਂ ਨੂੰ ਗੰਦੀ ਸਮੈਲ ਵਗੈਰਾ ਆਉਂਦੀ ਆ ਇਹ ਉੱਥੇ ਇਹ ਚੀਜ਼ ਵਰਕ ਕਰਦੀ ਬਹੁਤ ਵਧੀਆ ਚੀਜ਼ ਆ ਇਹ ਹੁਣ ਇਸ ਟਾਈਮ ਇਹ ਜਿਹੜੀ 0 ਹੈਗੀ ਆ ਜਦੋਂ ਕੋਈ ਸਮੈਲ ਵਗੈਰਾ ਹੁੰਦੀ ਆ ਇਹ ਜਿਹੜੀ ਨੰਬਰਿੰਗ ਵੱਧ ਜਾਂਦੀ ਆ ਅਤੇ ਆਪਣੇ ਆਪ ਜਿਹੜੀ ਆਪਾਂ ਨੂੰ ਆਟੋ ਵੀ ਇਹਨੂੰ ਕਰ ਸਕਦੇ ਹਾਂ ਜਿਹੜੀ ਆਪਣੇ ਆਪ ਕਲੀਨ ਕਰਦੇ ਜਾਂ ਆਪਾਂ ਮੈਨੂਅਲ ਕਰਨੀ ਉਹ ਵੀ ਕਰ ਸਕਦੇ ਹਾਂ ਸਪੀਡ ਵਗੈਰਾ ਇਹਦੀ ਸੈੱਟ ਕਰ ਸਕਦੇ ਇਹਦੇ ਵਿੱਚ ਫਿਲਟਰ ਹੁੰਦਾ ਵਾ ਅਤੇ ਉਹ ਸਾਰਾ ਵਰਕ ਕਰਦਾ ਇੱਕ ਬਹੁਤ ਵਧੀਆ ਚੀਜ਼ ਆ ਪਲੱਸ ਪੁਆਇੰਟ ਆ ਗੱਡੀ ਵਿੱਚ ਹੋਣਾ ਹੀ ਚਾਹੀਦਾ ਵਾ ਇਹਦੇ ਨਾਲ ਜਿਹੜੀ ਆਪਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੇ ਗੱਡੀ 'ਚ ਆਪਾਂ ਪਰਫਿਊਮ ਵਗੈਰਾ ਰੱਖਦੇ ਉਹਦੀ ਵੀ ਲੋੜ ਨਹੀਂ ਪੈਂਦੀ ਇੱਕ ਬਹੁਤ ਵਧੀਆ ਚੀਜ਼ ਆ ਹਾਂਜੀ ਅਤੇ ਇਨਫੋਰਮੇਸ਼ਨ ਆਪਾਂ ਤੁਹਾਨੂੰ ਸਾਰੀ ਦਿੱਤੀ ਆ ਯੂਓ ਕਨੈਕਟ ਬਾਰੇ ਦੱਸਤਾ ਹੈਲੋ ਕੀ ਆ ਜਿਹੜੀ ਕਿਵੇਂ ਜਿਹੜੀ ਆ ਵੋਇਸ ਕਮਾਂਡ ਕਿਵੇਂ ਕੰਮ ਕਰਦੀ ਆ ਜਿਹੜੀ ਇਹ 10 ਇੰਚ ਦੀ ਜਿਹੜੀ ਡਿਸਪਲੇ ਉਹਦੇ ਆਪਾਂ ਫੀਚਰ ਤੁਹਾਨੂੰ ਮੇਨ ਮੇਨ ਸਾਰੇ ਦੱਸਦੇ ਆ ਬਾਕੀ ਮੈਨੂੰ ਲੱਗਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਜੇ ਫਿਰ ਵੀ ਕੁਛ ਮੇਰੇ ਤੋਂ ਰਹਿ ਗਿਆ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਜਿਹੜੀ ਚੀਜ਼ ਤੁਹਾਨੂੰ ਨਹੀਂ ਪਤਾ ਲੱਗੀ ਜਾਂ ਮੇਰੇ ਕੋਲ ਛੁੱਟ ਗਈ ਆ ਬਾਕੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ